ਸਮੇਂ ਸੰਗਦੇ ਹੋ। ਸਯਦਾ ਦੇ ਕਿਆ ਸੁਣਈ ਉਹ ਬਿੰਤੇ ਪੈਗੰਬਰ ਬੀਬੀ ਆਦੀਏ ਸਲੇਮਾਨ ਬੈਠਾ ਦਾ ਤੁਸਾਂ ਬਾਜ਼ਾਰ ਵੇਂਦੇ ਹੋ ਮੁਸਲਮਾਨ ਸਲਾਮ ਹੀ ਨਹੀਂ ਕਰੇ ਨੇ ਪੁੱਛਣ ਵਾਲੀ ਗੱਲ ਮੈਂ ਸੁਣੇ ਜਿਹਦੇ ਤੇ ਅੱਲਾ ਸਲਾਮ ਵੀ ਦਿੰਦਾ ਹੈ ਮੇਰੇ ਪਿਓ ਦੇ ਉਮਤੀ ਮੂੰਹ ਫੇਰ ਵੇਂਦੇ ਚੌਦਾਂ ਸੌ ਸਾਲ ਕੋਲ ਆਧਾਰ ਸਾ ਗੁਜ਼ਰ ਗਈ ਲਫ਼ਜ਼ ਕੋ ਦਰਦ ਹੈ ਤਾਂ ਮੇਰੀ ਜ਼ਬਾਨੀ ਸੁਣ ਕੇ ਰੁਨੇ ਹੋ ਜਿਹੜਾ ਕਾਇਨਾਤ ਦਾ ਵੱਡਾ ਸਾਬਰਾ ਤੁਹਾਡਾ ਉਹ ਮੌਲਾ ਅਲੀ ਕੰਡ ਕਰਕੇ ਰੋਵਣ ਲੱਗ ਗਈ ਹੈ ਬੀਬੀ ਆਦੀਆ ਰੋਂਦਾ ਕਿਉਂ ਐ ਮੈਂ ਮਾਫੀ ਮੰਗਦੀ ਹਾਂ ਸਯਦਾ ਦਾ ਘਾਟ ਸੁਣਈ ਤੇਰੇ ਦੁੱਖਾਂ ਦੀ ਕਸਮ ਗਾਲ ਤੂੰ ਵੀ ਵੱਧ ਗਈ ਏ ਸਲਾਮ ਮੈਂ ਕਰੇ ਨਾ ਮੈਂ ਕੋਈ ਜਵਾਬ ਕੋਈ ਨਹੀਂ ਲੈ ਲਾ ਮੁਸਲਮਾਨ ਬੈ ਪਾ ਮੂੰਹ ਕਰਕੇ ਆਦਨੀ ਕੁ ਸਲਾਮ ਨ ਕਰਾਏ ਸਾਡੇ ਮਰਦਾ ਕੁਮਾਰ ਆਵਣ ਮੁਦਸਰ ਆਵਣ ਆਵਣ ਬੀਬੀ ਆਦੀ ਗਾਲ ਇਤਨੀ ਵੱਧ ਗਈ ਏ ਵਤ ਮੈਂ ਥੱਕ ਪਈ ਹਾਂ ਮੌਲਾ ਦਾ ਰਾਖੇ ਰੇ ਇੱਜ਼ਤ ਦਾ ਰਾਖੇ ਰੇ ਜੇ ਕੋਲਾ ਇੱਜ਼ਤ ਦੇਵੇ ਉਹਦੀ ਇੱਜ਼ਤ ਕਰੀਂਦੀ ਏ ਸਾਡੇ ਵਾਸਤੇ ਹੀ ਸਾਦਾਤ ਤੋਂ ਬਾਅਦ ਵੱਡਾ ਮਨਸਬ ਇਹ ਹੋਇਆ ਜੋ ਅਸਾਂ ਰਾਖੇ ਰੇ ਉਸਨੂੰ ਨਾਲੇ ਮੈਂ ਕਦਾਂ ਕਹੇ ਕੋ ਨਹੀਂ ਹਟਕਾ ਕਹੇ ਦੌਰ ਹੀ ਚਿੰਨੀ ਹਟਕਾ ਆਖਰੀ ਵਹਿਣ ਤੇ ਹੋਵਾਂ ਤਾਂ ਮੌਲਾ ਦੇ ਦਾਕਰ ਕੁ ਸਡੇ ਨਾ ਹਰ ਦਾਕਰ ਦਾ ਆਕਰ ਬਾਅਦ ਹੀ ਚਾਹੁੰਦੇ ਅਦਾਦਾਰ ਪਹਿਲੇ ਆਉਂਦੇ ਇੱਕ ਅਦਾਦਾਰ ਦਾ ਇਜ਼ਾਫਾ ਹੋ ਗਈ ਹੈ ਬੀਬੀ ਆਦੀ ਗਾਲ ਇਤਨੀ ਵੱਧ ਗਈ ਏ ਵਤ ਮੈਂ ਥੱਕ ਪਈ ਹਾਂ ਮਰੀਆਂ ਵਸੀਤਾਂ ਸੁਣ ਸਯਦਾ ਦੇ ਕਦਾਂ ਨਾ ਸੁਣਾ ਪਰ ਅੱਜ ਵੀ ਯਾਦ ਏ ਤੇਰਾ ਬਾਬਾ ਆਖਰੀ ਵੇਲੇ ਆਖ ਗਈ ਏ ਜਦੋਂ ਮੈਂ ਦੁਆਵੇ ਹਟਕੇ ਨਹੀਂ ਕਿਹੜੀਆਂ ਵਸੀਤਾਂ ਚਕੜਾ ਲਿਆ ਲਿਓ ਅੱਜ ਬੰਦੇ ਹਿਕ ਬਹਿ ਕੁਆ ਦੇਣ ਸਯਦ ਵਸਦੇ ਪੈਣ ਦੌਲਤ ਦਾ ਨਾਂ ਵਸਣ ਨਹੀਂ ਆਉਂਦਾ ਮੈਂ ਆਦਾ ਅੱਜ ਵੀ ਸਾਦਾ ਤੂੰ ਵੱਡਾ ਮਜ਼ਲੂਮ ਕੋਈ ਕੋਈ ਨਹੀਂ ਇੱਥੇ ਆਪਣੇ ਮਾਸ਼ਰੇ 'ਚ ਦੇਖੋ ਤੁਹਾਡੇ ਚੋਂ ਕਹਿਣ ਦਾ ਕੋਈ ਹਿੱਕਤਲ ਹੋਵੇ ਨਸਲਾਂ ਗੁਜ਼ਰ ਵੈਂਦੀਆਂ ਨੇ ਪਰ ਹਿੱਕ ਬਹਿ ਕੁਡਸੇਂਦੇ ਹੋ ਸਾਡਾ ਫਲਾਂ ਕਾਤਿਲ ਅਸਾਂ ਏਡੇ ਵੱਡੇ ਮਜ਼ਲੂਮ ਹੈ ਸਦੀਆਂ ਗੁਜ਼ਰ ਗਈਆਂ ਅਸਾਂ ਆਪਣੀ ਡਾਡੀ ਦੇ ਕਾਤਲਾਂ ਦੇ ਨਾਂ ਵੀ ਨਹੀਂ ਜਾ ਸਕਦੇ ਬੜਾ ਦਿਲ ਦਰਦ ਰੱਖਣ ਵਾਲੇ ਲੋਕ ਅੱਜ ਵੀ ਸਾਦਾ ਤੂੰ ਵੱਡਾ ਮਜ਼ਲੂਮ ਕੋਈ ਕੋਈ ਨਹੀਂ ਚਲੋ ਰੋ ਪਿਓ ਤਾਂ ਮੈਂ ਇਸ਼ਾਰੇ 'ਚ ਕਾਤਲ ਦੱਸੇਨਾ ਜਿਹੜੇ ਸਮਝ ਸਕਦੇ ਹੋ ਬੀਬੀ ਆਦੀ ਪਹਿਲੀ ਵਸੀਅਤ ਮੇਰੇ ਜਨਾਜ਼ੇ 'ਚ ਉਹ ਨਾਮ ਡੂਡਿਆਲੇ ਮੇਰੇ ਬਾਬੇ ਦਾ ਮਈਅਤ ਪਿਆਰਾ ਹੈ ਜਿਹੜੇ ਸਲਾਈ ਕਰੇ ਰਹਿਣ ਮੇਰੇ ਪਿਓ ਦੇ ਜਨਾਜ਼ੇ ਨਹੀਂ ਆਏ ਬੁਲਾਉਣੇ ਬਈ ਹੌਸਲਾ ਹੌਸਲਾ ਪਹਿਲੀ ਵਸੀਅਤ ਉਹ ਨਾਮ ਚਲੋ ਇਹ ਗਾਲ ਇਹੋ ਵੈਣ ਮੈਂ ਤੁਹਾਡੀ ਫਿਤਰਤ 'ਤੇ ਪੜਨਾ ਮੁਦੱਸਰ ਘਾਰੀਓ ਜੀਆਂ ਨਹੀਂ ਜੇ ਕੋ ਮੌਤ ਨਾ ਰੁਆਇਆ ਹੋਵੇ ਪਰ ਪਿਓ ਮਰ ਵੰਨੇ ਪੁੱਤਰ ਦਾ ਮਿਜ਼ਾਜ ਆਪਣਾ ਧੀ ਦਾ ਮਿਜ਼ਾਜ ਆਪਣਾ ਇਹ ਜ਼ਮਾਨੇ ਦੀ ਰੀਤ ਹੈ ਪਿਓ ਦਾ ਜਨਾਜ਼ਾ ਹੋਵੇ ਪੁੱਤਰ ਪਹਿਲੀ ਸਾਫੀ 'ਚ ਖੜਦੇ ਕੁਲਖਾਨੀ ਦਾ ਖਤਮ ਹੋਵੇ ਪੁੱਤਰ ਅੱਗੂ ਅੱਗੂ ਬੰਦੇ ਭਾਵੇਂ ਗਰੀਬ ਹੀ ਹੋਵੇ ਉਵੇਂ ਗਰੀਬਾਂ ਕੁਰਾ ਕੋਈ ਨਹੀਂ ਦਿੰਦਾ
ਜਦੋਂ ਉਹ ਗਰੀਬ ਵਾਰਿਸ ਹੋਵੇ ਵੱਤ ਵੱਡੇ ਵੱਡੇ ਅਮੀਰਾਂ ਦੇ ਵਧਿਆਉਂਦੇ ਨੇ, ਰਾਹ ਛੋੜਿਓ ਵਾਰਿਸ ਆ ਗਏ। ਪੁੱਤਰ ਖਤਾਂ ਵਿੱਚ ਅੱਗੋਂ ਅੱਗੋਂ ਖੜਦਾ ਹੈ, ਚਕੜਾ ਲਿਆ ਲਿਓ ਸਮਝ ਵਜੋ ਅੱਗਾਂ ਪੜਨ ਦੀ ਲੋੜ ਹੀ ਕੋਈ ਨਹੀਂ। ਧੀਆਂ ਜਨਾਜ਼ੇ ਚ ਨਹੀਂ ਖੜਦੀਆਂ, ਪਰ ਜੱਡਾ ਫਿਰਾ ਜਨਾਜ਼ਾ ਗਿਣ ਕਵੇਂਦੇ ਨੇ, ਧੀਆਂ ਦਰਵਾਜ਼ੇ ਤੇ ਖੜਨਾ ਨਹੀਂ। ਕੁਝ ਘੰਟਾ ਤੋਂ ਬਾਅਦ ਜੱਡਾ ਦਫਨਾ ਕੇ ਵੱਲਦੇ ਨੇ, ਫਿਰਾਵਾਂ ਤੇ ਇੱਕੋ ਸਵਾਲ ਕਰੇਂਦੀਆਂ, ਸਾਡਾ ਬਾਬਾ ਜੋ ਹਰ ਕਹਿੰਦਾ ਜਨਾਜ਼ੇ ਤੇ ਵਹਿੰਦਾ, ਦੱਸੋ ਸਾਡੇ ਬਾਬੇ ਦੇ ਜਨਾਜ਼ੇ ਤੇ ਬੰਦੇ ਕਿਤਨੇ ਆਏ। ਅਗਾਰੀ ਮੈਂ ਰੋਵਣਾ ਵੀ ਵੱਖਰਾ ਬੈਕ ਸੋਚੇ, ਜਨਾਜ਼ਾ ਮੁਹੰਮਦ ਹੋਵੇ ਪੜਨ ਵਾਲੇ ਸਾਧ ਬੱਲੇ, ਜਨਾਜ਼ਾ ਬਤੂਲ ਦਾ ਹੋਵੇ ਪੜਨ ਵਾਲੇ ਨੌ ਬੰਦੇ, ਜਨਾਜ਼ਾ ਹਸਨ ਦਾ ਹੋਵੇ ਪੜਨ ਵਾਲੇ ਤੇਰਾ ਬੱਲੇ, ਝਗੜਾ ਲਿਆ ਲਿਆ ਹੁਸੈਨ ਉਹ ਗਰੀਬੇ ਜਿਹਦਾ ਪੜਾ ਵੀ ਕਹਿ ਨਹੀਂ, ਉਹ ਜਿਹਦੀ ਫੇਟ ਬੇਜ ਗੇੜ ਨਾਲ ਬਹਿ ਕੇ ਆ ਜਾਈ ਹੁਸੈਨ ਮੈਂ ਕੁਰਾ ਬਾਣੀ ਕੋਏ ਬੀਬੀ ਆ ਦਿਆ ਜਿਹੜੇ ਵੇਲੇ ਦਾ ਤੁਰਾਏ ਹੌਸਲਾ ਹੌਸਲਾ ਹੌਸਲਾ। ਅਗਲੇ ਸਾਲ ਨਸੀਬਾਂ ਲਈ ਆਖਰੋ ਸੀ ਹੁਸੈਨ ਉਹ ਗਰੀਬੇ ਹੌਸਲਾ। ਹਾਲੇ ਤਾਂ ਹਿੱਕਾ ਵਸੀਅਤ ਪੜੀ ਸਾਰੀਆਂ ਨਿੰਮ ਪੜੀਆਂ, ਚਾਵਾਂ ਤਾਂ ਮੇਰੀ ਮਜਲਿਸ ਇੱਥੇ ਹੀ ਮੁੱਕਦੀ ਹੈ। ਯਕੀਨਾ ਨਮਾਜ਼ ਦਾ ਵੇਲਾ ਹੀ ਕਰੀਬ, ਇੱਕ ਫਿਰਾ ਬਾਅਦ ਦੀ ਚਿਪੜਨ ਤੇ ਨਮਾਜ਼ ਦੀ ਵੀ ਅਹਿਮੀਅਤ ਹੈ। ਜੋ ਹੁਸੈਨ ਸਜਦਾ ਕਰਕੇ ਦੱਸੇ ਤੇਰੇ ਮੌਲਾ ਅਲੀ ਹਸਨ ਕੋਈ ਆਖੇ ਪਹਿਲੇ ਜਮਾਤ ਮੁਕੰਮਲ ਕਰਾ। ਮੈਂ ਮੁਕਾਉਣਾ ਚਾਹੁੰਦਾ ਪਹਿਲੀ ਵਸੀਅਤ, ਉਹ ਨਾਮ ਜਿਹੜੇ ਮੇਰੇ ਬਾਬੇ ਦੇ ਜਨਾਜ਼ੇ ਨਹੀਂ ਆਏ, ਸੈਯਦਾ ਦੇ ਤਾਮੀਲ ਉਸ। ਅਗਲੀ ਵਸੀਅਤ, ਯਾ ਅਲੀ ਜਿਹੜਾ ਗੁੱਸਾ ਲੈਵੇ ਉਕੂ ਆਖੇ ਪਾਣੀ ਆਰਾਮ ਨਾਲ ਪੈਸ, ਜਿਹੜਾ ਕਫਨ ਪਵਾਵੇ ਹੱਥ ਬਨ ਕੇ ਮਿਹਨਤ ਕਰਾਵੇ, ਹੱਥ ਹੋਲੇ ਲੈ ਸੀ ਮੇਰੇ ਜ਼ਖਮ ਨਹੀਂ ਛੁੱਟੇ। ਸਯਾਦਾ ਦੇ ਤਾਮੀਲੋਸ ਅਗਲੀ ਵਸੀਅਤ, ਚਲੋ ਇਹ ਸੱਤਾਰੀ ਫਿਤਰਤ ਚ ਪੜਸਾਂ, ਸਾਡੇ ਚੁੱਕੇ ਦਾ ਕੋਈ ਮਰ ਮੰਨੇ, ਮੈਂ ਅਮੀਰ ਗਰੀਬ ਦੀ ਗੱਲ ਨਹੀਂ ਕੀਤੀ, ਸ਼ੀਆ ਸੁਣੀ ਦੀ ਗੱਲ ਨਹੀਂ ਕੀਤੀ, ਕੋਈ ਮਰ ਮੰਨੇ ਅਸਾਂ ਇਵੇਂ ਜਨਾਜ਼ਾ ਦਾ ਐਲਾਨ ਨਹੀਂ ਕਰਿੰਦੇ, ਵਾਰਸਾਂ ਕੋਈ ਇਤਲਾਹ ਦਿੰਦੇ ਹੈ ਮਕਸਦ ਹੀ ਆਉਂਦੇ, ਬਾਹਰ ਵਾਲਾ ਕੋਈ ਦੱਸਦੇ ਹੈ ਤੁਸਾਂ ਦੇ ਦਿਓ ਪਰਦੇਸ ਚੋ ਪੁੱਤਰ ਆਉਣਾ ਹੋਵੇ, ਬੰਦੇ ਜਨਾਜ਼ਾ ਰੱਖ ਕੇ ਇੰਤਜ਼ਾਰ ਕਰੇਂਦੇ ਨੇ, ਵਾਰਸਾਂ ਦਾ ਇੰਤਜ਼ਾਰ ਕਰੇਂਦੇ ਨੇ। ਮੈਂ ਕਿਹੜੀ ਗੁਰਬਤ ਬਣਾ ਤੇ ਤੂੰ ਰੋਵੇਂ, ਇਹ ਆਮ ਨਹੀਂ, ਇਹ ਨਬੀ ਦੀ ਧੀ ਹੈ। ਮੁਸਲਮਾਨਾ ਤੂੰ ਏਡਾ ਡਰੀ ਹੋਈ ਆਈ, ਆਪਣੇ ਆਖਰੀ ਵੇਲੇ ਆ ਦੀ ਹੈ, ਮੈਂ ਕਹਿ ਆਵਣਾ ਹੈ ਮੇਰਾ ਜਨਾਜ਼ਾ ਰਾਤੀ ਚਾਹ ਜੋੜੇ, ਨਾ ਕੋਈ ਮੇਰੀ ਭੈਣ ਨਾ ਕੋਈ ਮੇਰਾ ਭਰਾ, ਮੈਂ ਬਚਪਨੀ ਚ ਛੋੜ ਗਈ ਏ ਬਾਬਾ ਜਵਾਨੀ ਚ ਬੁੱਢੜਾ ਕਰ ਗਈ ਏ। ਸਹੀ ਅਦਾ ਦੇ ਤਾਮੀਲ ਉਸ ਖਤਮ, ਤਰੇ ਮਿੰਟਾਂ ਚ ਮੇਲੇ ਉਸ ਮੁਕਾਉਣਾ ਚਾਹੁੰਦਾ, ਬਾਕੀ ਦਾ ਅੱਧ ਘੰਟਾ ਫਿਰਾ ਦੇ ਹਵਾਲੇ, ਇੱਥੇ ਹੀ ਵੀ ਢੇਰ ਵੇਣ ਬਚਦੇ ਨੇ। ਨਿਆ ਦੇ ਹੁਸੈਨ ਇੱਕ ਮਾਤਮ ਵਾਲਾ ਵੇਣ ਜਿਹੜਾ ਫਿਰਾ ਸ਼ਦੀਦ ਹੁਕਮ ਕੀਤਾ ਜੋ ਲਾਜ਼ਮੀ ਪੜਨੇ, ਵਕਤ ਪੜੀ ਖਣ ਜ਼ਿੰਦਗੀ ਵਫਾ ਕੀਤੀ ਤੇ ਵਸੀਤਾਂ ਦੀ ਮਜਲਿਸ ਕਦਾਂ ਵੱਖਰੀ ਪੜਸਾਂ। ਨਿਆ ਦੇ ਹੁਸੈਨ ਇੱਕ ਵਸੀਅਤ ਕੀਤੀ ਐਸ, ਐਲਾਨ ਨਾ ਕਰੇ ਕਹੇ ਘਰੋਂ ਜਨਾਜ਼ਾ ਉੱਠਦਾ ਪਿਆ ਹੋਵੇ, ਬਹਿਰਾਂ ਨਾਲ ਕੋਈ ਇਤਲਾਹ ਨਹੀਂ ਦੇਵਣੀ ਪਾਉਂਦੀ,
ਧੀਆਂ ਦੇ ਕੋਹਰਾਮ ਤੂੰ ਪਤਾ ਲੱਗ ਵੈਂਦੇ ਜਨਾਜ਼ਾ ਉੱਠਦਾ ਪੀਏ ਏਡੀ ਵੱਡੀ ਮਜ਼ਲੂਮ ਹੈ ਬਤੂਲ ਜਿਹਦਾ ਜਨਾਜ਼ਾ ਚਾਵਣ ਤੂੰ ਪਹਿਲੇ ਅਲੀ ਧੀਆਂ ਦੇ ਅੱਗੋਂ ਹੱਥ ਬੰਨ ਕੇ ਆਦਾ ਹੁਣ ਨਹੀਂ ਰੋਵਣਾ ਸਯਦਾ ਹੁਣ ਨਹੀਂ ਰੋਵਣਾ ਮੈਂ ਦਫਨਾਵਣ ਨਾ ਪਿਆਵੈਂਦਾ ਮੈਂ ਲੁਕਾਵਣ ਪਿਆਵੈਂਦਾ ਧੀਆਂ ਚੁੱਪ ਕਰਕੇ ਦੇ ਧੀਆਂ ਖਣੀਏ ਪੁੱਤਰੀ ਮੈਂ ਖੜੇ ਰੋਂਦੇ ਜਿਵੇਂ ਮੋਮੇ ਨਾ ਜਿੰਦੀ ਕਬਰ ਤੇ ਰੋਂਦੇ ਇਹਦੀ ਕਬਰ ਤੇ ਵੀ ਕੋਈ ਨੀ ਰੋਵਣ ਦਿੰਦਾ ਫਿਜ਼ਾ ਦੀ ਬੇਸ਼ੱਕ ਚਾ ਜਨਾਜ਼ਾ ਇਵੇਂ ਨੱਚਾ ਇਹਨਾਂ ਕੋ ਮੂੰਹ ਦੇਖਣ ਦੇ ਮੇਰੀ ਹਰ ਚਿਹਰੇ ਤੇ ਨਿਗਾਹ ਏ ਕਫਨ ਦੇ ਬੰਦ ਖੜਾ ਕੋ ਲੈਂਦਾ ਏ ਧੀਆਂ ਪੁੱਤਰਾਂ ਤੋਂ ਦੇਖ ਕੇ ਆਦਾ ਮੂੰਹ ਦੇਖ ਖਿਨੋ ਤੁਸਾਂ ਅਮੜੀ ਦਾ ਬੰਦ ਕਫਨ ਦੇ ਆਪ ਖੁਲੈਂਦਾ ਹੱਥ ਪਾਸੇ ਤੂੰ ਕਿਉਂ ਨਹੀਂ ਚੈਂਦੀ ਸਾਰੀ ਤਫਸੀਲ ਦੱਸੈਂਦਾ ਤੇਰਾ ਆਪਣਾ ਨਸੀਬ ਮੇਰੀ ਨੌਕਰੀ ਚ ਕਮੀ ਨਾ ਹੋ ਸੀ ਸਯਦਾ ਦੇ ਓ ਮਾਂ ਦਾ ਮੂੰਹ ਦੇਖੋ ਛੱਡਣ ਦੀ ਦੇਰ ਛੱਡਣ ਦੀ ਦੇਰ ਪੁੱਤਰ ਰੋਂਦੇ ਖੜੇ ਹਸਨ ਰੋਂਦਾ ਖੜਾ ਹੈ ਛੋਟੀ ਧੀ ਰੋਂਦੀ ਖੜੀ ਹੈ ਹੁਸੈਨ ਪੰਦਰਾਂ ਕਦਮਾਂ ਤੇ ਖੜੇ ਅਲੀ ਫਰਮੈਨ ਹੁਸੈਨ ਸਾਰੇ ਆਏ ਤੇਰੀ ਭੈਣ ਜ਼ੈਨਬ ਕਿਉਂ ਨਹੀਂ ਆਈ ਜਿਹੜਾ ਪਰਦੇ ਕੋ ਰੋਂਦਾ ਹੁਸੈਨ ਮਿੱਟੀ ਤੇ ਝਣਾ ਹੈ ਮੂੰਹ ਤੇ ਮਾਤਮ ਕਰਕੇ ਆਦਾ ਹੈ ਓ ਮਈਆ ਤੱਤਿਆਂ ਵਣਾ ਚਾਹਦੀ ਹੈ ਪਰ ਤੁਹਾਡੇ ਤੂੰ ਸ਼ਰਮਾਦ ਦਿਲ ਕੋ ਖਾਦੀ ਓ ਤੁਸਾਂ ਬਾਹਰ ਖੜ ਰਹੋ ਹਿਕਲਾ ਦਾ ਮੈਂ ਭੇਣ ਕੋ ਆਪ ਸਾਡੇ ਹਿੰਮਤ ਦੇਸੀ ਆਖਰੀ ਵੇਣ ਬਾਬਾ ਬਹਿਰਵਾਨ ਬਾਬਾ ਬਹਿਰਵਾਨ ਉਹ ਕੁੱਤੇ ਦੇ ਕੋਲ ਸ਼ਰਮ ਆਉਂਦੀ ਏ ਅਲੀ ਰੋਂਦਾ ਹੋਇਆ ਬਹਿਰ ਹੈ ਸਲਮਾਨ ਕੋਲ ਆ ਕੇ ਆਦੇ ਮੌਲਾ ਉੱਚਾ ਨਰੋ ਤੂੰ ਰੋਂਦਾ ਏ ਮੁਸਲਮਾਨ ਮਜ਼ਾਕ ਬਣੇ ਅੱਲਾਹ ਦੇ ਨਾਂ ਤੇ ਵੇਣ ਸਮਝੇ ਆਦੇ ਮੈਂ ਤੁਹਾਡਾ ਪਿਆਨ ਆਇਮ ਗੱਲੀ ਚ ਖੜੇ ਮੁਸਲਮਾਨ ਮੈਂ ਕੋ ਆਦੇ ਅਲੀ ਕੋ ਸਾਡਾ ਇੱਕ ਪੈਗਾਮ ਦੇਵੇ ਸਯਦਾ ਦੇ ਕਿਹੜਾ ਪੈਗਾਮ ਕਦਮਾਂ ਤੇ ਮੱਥਾ ਮਾਰ ਕੇ ਆਦਾ ਮੁਸਲਮਾਨ ਆਦੇਨ ਵਾਨੀਆ ਕਾ ਹਸਨ ਦੇ ਬਾਬੇ ਕੋ ਅਸਾਂ ਕਿਵੇਂ ਕਰ ਦੀ ਉਤਾਰਾ ਤੈ ਮਾਰਾ ਸਾਡੇ ਮਰਦ